ਸੋਹਣਿਆਂ ਦਾ ਤੇ ਅੱਜ ਈਦ ਦਾ ਤੀਸਰਾ ਦਿਨ ਤੇ ਠੀਕ ਆ ਚੱਲੇ ਹੁਣ ਪਹਾੜ ਘਰ ਚੱਲੀਏ ਧੁੱਪ ਛੁੱਪ ਸਿੱਕੀਏ ਧੁੱਪ ਛੁੱਪ ਬਾਹਰ ਸੋਹਣੀ ਨਿਕਲੀ ਆ ਹਾਂ ਇੱਥੇ ਥੋੜ੍ਹੀ ਜਿਹੀ ਨਾ ਸੜਦੀ ਵੀ ਆ ਗਰਮੀ ਮਿਕਸ ਹੀ ਆ ਇਟਲੀ ਵਿੱਚ A few minutes later. ਹਾਂਜੀ ਯਾਰ ਸੁਬਾਹ ਤੇ ਹੁਣ ਨਿਕਲੇ ਆ ਟਾਈਮ ਹੋ ਗਿਆ 3:40 ਇਤਨੇ 3:40 ਹੋਏ ਨੇ ਇਤਨੇ ਹੀ ਸੁਬਾਹ ਤੇ ਹੁਣ ਨਿਕਲੇ ਆ ਘਰ ਹੀ ਰਹੇ ਆ ਘਰ ਹੀ ਚੱਸ ਲਈਏ ਤੇ ਸੂਰਜ ਆਏ ਆ ਤੱਕ ਚਾੜ ਹੋਏ ਨੇ ਸੂਰਜ ਨਾ ਉੱਤੇ ਸਿਰੇ ਉੱਤੇ ਆਏ ਆ ਤੇ ਹੁਣ ਲੱਗੇ ਜਾਣ ਪਾੜਕ ਤੇ ਚੱਲੀਏ ਹੁਣ ਚਾਹੁੰਦੇ ਵੀ ਇਹ ਸਾਡੀ ਗਲੀ ਹੈ ਗਲੀ 'ਚ ਤਾਂ ਜਾਣਦੇ ਹੀ ਹੋ ਸਾਡੀ ਹੈ ਸਾਡੀ ਗਲੀ ਕੁੜੀ ਘੈਂਟ ਗਲੀ ਟੁੱਡੋ ਤੁਸੀਂ ਆਪਣੀ ਲੁੱਕ ਵੀ ਦੱਸਣੀ ਹੈ ਯਾਰ ਪਾੜਕ ਵੀ ਜੀ ਦੱਸਾਂ ਹਾਂ ਲੁੱਕ ਆਪਣੀ ਪੂਰੀ ਦੱਸਣੀ ਹੈ ਟੁੱਡੋ ਚੱਲੀਏ A few moments later. Anji o paade ka gaya bas nede hi lag gaya bas. Paade ka nede aa gaya hai. Oh samne jo drasht nahi lage. Ha andar jaye to sunay nahi view. Ye paade ki ye head ko bale bande baithe. Ude yaar video to nahi banana hai. Tode. Ude yaar usan video banana hai. Te eh chala tola paade. Tode. ਅੰਦਰ ਜਾ ਕੇ ਸਾਈਂ ਦੱਸਣਾ ਆ ਪੂਰਾ ਨਜ਼ਾਰਾ ਹਾਂਜੀ ਅਸੀਂ ਆਏ ਹਾਂ ਤਾਂ ਕੋਈ ਪਾੜ ਘਾੜ ਅੱਗਾ ਕੋਲ ਬੰਦੇ ਬੈਠੇ ਨੇ ਜੱਟ ਰੈੱਡ ਬੁੱਲ ਵੀ ਸਨ ਰੈੱਡ ਬੁੱਲ ਪੀ ਵੀ ਹੈ ਅੱਛਾ ਇਹ ਰਸ਼ ਕੋ ਨਹੀਂ ਆਤੀ ਜੀ ਇੱਥੇ ਯਾਰ ਬੋਰਡਿੰਗ ਹੋ ਰਹੀ ਹੈ ਬੋਰਡਿੰਗ ਬੋਰਡਿੰਗ ਯਾਰ ਬੈਠੇ ਹਾਂ ਕੁਰਸੀ ਤੇ ਕੋਈ ਵਾਹਵੇਂ ਵੀ ਹਾੜ ਵਾਹਵੇ ਇਕੱਲਾ ਹੀ ਜੱਟ ਬੈਠੇ ਆ ਨਹੀਂ ਵਾਮ ਆਇਆ ਬਾਬਾ ਜੇ ਵਾਮ ਆਇਆ ਤੁਸੀਂ ਦੱਸਣੇ ਆ ਜੀ ਵਾਮ ਚੈੱਕ ਕਰਿਓ ਵਾਮ ਆਈ ਗਿਆ ਨੰਦਰ ਵਾਮ ਆਈ ਗਿਆ ਨੰਦਰ ਵਾਮ ਆਈ ਗਿਆ ਨੰਦਰ ਵਾਮ ਆਈ ਗਿਆ ਨੰਦਰ ਕੈਸਾ ਲਗਾ ਮੇਰਾ ਮਜ਼ਾਕ ਹਾਂਜੀ ਹੋ ਜਾਇਆ ਕਰੋ ਬੱਚੇ ਲੱਗਣੇ ਖੇਡਣ ਤੇ ਉੱਥੇ ਮੈਂ ਬੈਠਿਆ ਸਾਂ ਅੱਜ ਬਾਬਾ ਇੱਥੇ ਮੈਂ ਬੈਠਿਆ ਸਾਂ ਤੇ ਹੁਣ ਇੱਥੇ ਆ ਗਿਆ ਉਹ ਵੀ ਹੈ ਪਾੜਕ ਜਾਇਆ ਕਰੋ ਹੁਣ ਸਾਰੇ ਝੂਲੇ ਝੂਲੇ ਸਭ ਬੁੜਾ ਮਾਹੌਲ ਐਂਡ ਮਾਹੌਲ ਹੈ ਹੁਣ ਜੱਟ ਨਹੀਂ ਬੈਠੇ ਨੇ ਇੱਥੇ ਜੱਟ ਨੇ ਕਿ ਬੋਰਡਿੰਗ ਹੋ ਰਹੀ ਆ ਬੋਰਡਿੰਗ ਉਹ ਜਾ ਕਿੰਨੀ ਦੂਰ ਆ ਕਲਿਆ ਕਲਿਆ ਬੈਠੇ ਹਾਂ ਇੱਥੇ ਈਦ ਆ ਗੁਜ਼ਾਰਿਆ ਈਦ ਤੀਜੀ ਈਦ ਤੀਸਰੀ ਈਦ ਗੁਜ਼ਾਰਿਆ ਯਾਰ A few minutes later ਹਾਂਜੀ ਹੁਣ ਅਸੀਂ ਚੱਲੇ ਆ ਤੇ ਟੁੱਡੋ ਫਿਰ ਘੜੇ ਆ ਰਹੀ ਚੱਲੀਏ ਟਾਈਮ ਵਾਹਵਾ ਹੋ ਗਿਆ 6 ਹੋ ਗਏ ਨੇ ਤੇ 4 ਵਜੇ ਮੈਂ ਆਏ ਸਾਂ ਚਲੋ ਫਿਰ ਚੱਲੀਏ ਆ A few moments later ਹਾਂਜੀ ਇਹ ਸਾਡੀ ਪਿੱਚ ਹੈ ਜੀ ਸਾਡੀ ਪੀਚ ਹੈ ਜੀ ਸਰਦਾਰ ਜੀ ਮਾੜੋ ਗੈਂਦ ਮਾਰ ਦਿਓ ਨਹੀਂ ਭੈਣੀ ਕਿਉਂ ਮਾਰ ਦਿਓ ਅੱਜ ਮਾਰ ਦਿਓ ਮਾਰ ਦਿਓ ਮਾਰ ਦਿਓ ਉਹ ਕੱਲ੍ਹ ਫੜ ਦੇਗਾ ਨਹੀਂ ਲੱਗੀ ਉਹ ਤਾਂ ਕਿ ਤੁਹਾਨੂੰ ਮੈਂ ਕਿਹਾ ਕੱਲ੍ਹ ਫੜ ਦੇਗਾ ਗਰਾਸੇ ਲੱਗੀ ਚੁੱਕਾ
ਹੈ ਸਾਡੀ ਪਿੱਛੇ ਲੈ ਇੱਥੇ ਅਸੀਂ ਖੇਡਦੇ ਹਾਂ ਟਾਈਮ ਪਾਸ ਕਰਨ ਲਈ ਤੇ ਇਹ ਸਾਡਾ ਬੱਲਾ ਹੈ ਜੀ ਅਸੀਂ ਹੁਣ ਕ੍ਰਿਕਟ ਖੇਡਣ ਲਏ ਹਾਂ ਸਾਡੀ ਪਿੱਚ ਹੈ ਚਲੋ ਮਿਲਣੇ ਤੁਹਾਨੂੰ ਤੈਨੂੰ ਆ ਗਏ ਹਾਂ ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਨਾ ਹੈ ਲਾਈਕ ਸਬਸਕ੍ਰਾਈਬ ਸ਼ੇਅਰ ਸਭ ਕਰਦੇ ਆ ਬਾਕੀ ਦੱਸ ਕੇ ਜਾਣਾ ਕਿ ਤੁਸੀਂ ਕਿੰਨਾ ਲੱਗਾ ਇੱਥੇ ਇਟਲੀ ਦਾ ਤੀਸਰਾ ਦਿਨ ਅਤੇ ਆ ਸਭ ਤੁਸੀਂ ਲਾਜ਼ਮੀ ਦੱਸ ਕੇ ਜਾਇਓ ਅਤੇ ਤੀਸਰਾ ਦਿਨ ਯੂਰਪ ਹੀ ਗੁਜ਼ਰਿਆ ਜਾਂਦਾ ਅਤੇ ਪਾਕਿਸਤਾਨ ਫਿਰ ਦੈਰੀ ਵਾਲਾ ਪਾਕਿਸਤਾਨ ਦਾ ਫਿਰ ਆਪਣਾ ਹੀ ਹੁੰਦਾ ਮਜ਼ਾ ਫਿਰ ਦੈਰੀ ਪਰ ਤੁਹਾਨੂੰ ਵਿਲਾਸ ਥੋੜ੍ਹਾ ਜਿਹਾ ਲੇਟ ਲੱਭਾ ਹੋਵੇਗਾ ਅਤੇ ਇਹਦੇ ਵਾਸਤੇ ਮਾਂ ਦੇ ਥੋੜ੍ਹੀ ਜਿਹੀ ਥੋੜ੍ਹਾ ਲੇਟ ਆਇਆ ਉਹ ਕਿਉਂਕਿ ਯੂਟਿਊਬ ਫਿਰ ਇਕੱਠਿਆਂ ਜਾਰੀ ਹੈ ਤਾਂ ਫਿਰ ਵਾਇਰਲ ਨਹੀਂ ਕਰਦਾ ਜਿੱਦਾਂ ਉੱਪਰ ਨਹੀਂ ਖੜਦਾ ਥੋੜ੍ਹੇ ਮੇਰੇ ਇਤਨੇ ਵਿਊ ਨਹੀਂ ਆਉਂਦੇ ਤਾਂ ਲਾਈਕ ਸਬਸਕ੍ਰਾਈਬ ਬੜਿਆ ਕਰੋ ਅਨਸਬਸਕ੍ਰਾਈਬਰ ਵੀ ਮੇਰਾ ਵਲੌਗ ਤੱਕਦੇ ਨੇ ਮੇਰੇ ਵਲੌਗ ਦੇ ਚੈਨਲ ਦੇ ਵੀਡੀਓ ਕੱਢਦੇ ਨੇ ਆ ਕੇ ਅਤੇ ਚਲੋ ਦੋ ਜ਼ਿਆਦਾ ਤੁਹਾਨੂੰ ਵੀ ਅਤੇ ਚਲੋ ਫਿਰ ਅਗਲੇ ਵਲੌਗ ਵੀ ਮਿਲਣੇ ਆ ਲਾਈਕ ਸਬਸਕ੍ਰਾਈਬ ਸ਼ੇਅਰ ਸਭ ਕਰਦੇ ਜਾਇਓ ਓਕੇ ਬਾਏ ਟੇਕ ਕੇਅਰ ਅਲਾਫੀ ਛੋਟਾ ਵਲੌਗ ਬਣ ਗਿਆ ਕੌਣ ਨਹੀਂ ਐਡਾ ਵੱਡਾ ਨਹੀਂ ਬਣਿਆ ਬਸ ਥੋੜ੍ਹਾ ਜਿਹਾ ਨਿੱਕਾ ਹੀ ਆ ਬਸ ਸਹੀ ਆ 6 ਮਿੰਟ ਦਾ ਮੈਂ 5.5 ਮਿੰਟ ਦਾ ਬਣ ਗਿਆ ਹੋਣਾ ਅਤੇ ਓਕੇ ਬਾਏ